The poem Men and Nature, written by Byron. The poet here described the beautiful scene over Lake Leman. He used various objects of nature like the sky, mountain, and lake, etc. All of the feeling which hunt occur again and again in the mind of poet. The storm of the human soul never find rest. The poet wondered whether physical storms find any resting place. The poet wished to express his thoughts and powerful feeling in the words, but his circumstances such as that he can't express them. He has therefore to conceal his thoughts, just as strays conceal a sword. For your poem stanza Y, your first line is, the sky is change and such a change ਓ ਨਾਈਟ। ਹਾਂਜੀ, ਕਵੀ ਨੇ ਇਹਦੇ 'ਚ ਕੀ ਕਿਹਾ ਆ ਕਿ ਕਵੀ ਕੀ ਕਹਿ ਰਿਹਾ ਕਿ ਅਚਾਨਕ ਇੱਕ ਦਿਨ ਹੀ ਆਲ ਆਫ ਸਡਨ ਕੀ ਹੋਇਆ, ਉਹ ਨਾਈਟ ਰਾਤ ਨੂੰ ਕੀ ਹੋਇਆ ਸੀਗਾ, ਜਿਹੜਾ ਸਕਾਈ ਸੀਗਾ ਉਹਦੇ ਵਿੱਚ ਇੱਕਦਮ ਚੇਂਜ ਆ ਗਿਆ ਸੀਗਾ, ਐਟਮੋਸਫੇਅਰ ਬਿਲਕੁਲ ਚੇਂਜ ਹੋ ਗਿਆ ਸੀਗਾ। ਸੱਚ ਚੇਂਜ ਜਿਹੜਾ ਇਹ ਚੇਂਜ ਸੀਗਾ ਇਹ ਰਿਮਾਰਕੇਬਲ ਸੀਗਾ, ਮੇਰਾ ਧਿਆਨ ਆਪਣੇ ਵੱਲ ਖਿੱਚ ਰਿਹਾ ਸੀਗਾ। ਐਂਡ ਸਟੋਮ ਕਹਿੰਦੇ ਜਿਹੜੇ ਸਕਾਈ ਦੇ ਵਿੱਚ ਜਿਹੜਾ ਸਟੋਮ ਸੀਗਾ ਅਤੇ ਉਹਦੀ ਡਾਰਕਨੈਸ ਸੀਗੀ ਜਾਂ ਵੰਡਰਸ ਸਟਰੋਂਗ, ਕਹਿੰਦੇ ਮੈਨੂੰ ਇੱਦਾਂ ਦਿਖਾਈ ਦੇ ਰਹੀ ਸੀ ਜਿੱਦਾਂ ਇਹਨਾਂ ਵਿੱਚ ਕੋਈ ਪਾਵਰ ਆ ਗਈ ਹੋਵੇ ਅਤੇ ਇਹ ਬਹੁਤ ਹੀ ਜ਼ਿਆਦਾ ਪਾਵਰਫੁਲੀ ਦਿਖਾਈ ਦੇਣ ਲੱਗ ਪਏ। ਜੈਟ ਲਵਲੀ ਇਨ ਯੂਅਰ ਸਟਰੈਂਥ, ਕਹਿੰਦੇ ਮੈਨੂੰ ਕਿੱਦਾਂ ਪ੍ਰਤੀਤ ਹੋ ਰਹੇ ਸੀਗੇ, ਇਹ ਇੰਨੇ ਸੋਹਣੇ ਲੱਗ ਰਹੇ ਸੀ, ਜਿਹੜੀ ਇਹਨਾਂ ਦੀ ਸਟਰੈਂਥ ਸੀ, ਜਿਹੜੀ ਇਹਨਾਂ ਦੀ ਪਾਵਰ ਸੀਗੀ, ਇਹ ਬਹੁਤ ਹੀ ਸੋਹਣੀ ਲੱਗ ਰਹੀ ਸੀ, ਬਹੁਤ ਹੀ ਬਿਊਟੀਫੁਲ ਲੱਗ ਰਹੀ ਸੀਗੀ। ਐਜ਼ ਇਜ਼ ਦਾ ਲਾਈਟ ਆਫ ਅ ਡਾਰਕ ਆਈ ਇਨ ਵਿਮਨ, ਕਹਿੰਦੇ ਮੈਨੂੰ ਇੱਦਾਂ ਲੱਗ ਰਹੀ ਸੀ ਜਿਵੇਂ ਕਿਸੇ ਔਰਤ ਦੀ ਹਨੇਰੀ ਅੱਖ ਦੀ ਰੋਸ਼ਨੀ ਹੋਵੇ। ਜਿੱਦਾਂ ਇੱਕ ਬਲਾਈਂਡ ਵੂਮਨ ਹੈਗੀ ਹੈ, ਠੀਕ ਆ, ਉਹਨੂੰ ਦਿਖਾਈ ਨਹੀਂ ਦੇ ਰਿਹਾ ਅਤੇ ਇੱਕਦਮ ਉਹਦੇ ਅੱਗੇ ਇੱਕ ਰੋਸ਼ਨੀ ਆ ਜਾਵੇ। ਪਰ ਅਲੋਨ ਫਰੋਮ ਪੀਕ ਟੂ ਪੀਕ, ਕਵੀ ਕੀ ਕਹਿ ਰਿਹਾ ਹੈ, ਜਿਹੜਾ ਕਹਿੰਦੇ ਤੂਫਾਨ ਸੀਗਾ, ਠੀਕ ਆ, ਹਨੇਰੀ ਸ਼ਾਂਤ ਰਾਤ ਵਿੱਚ ਇੱਦਾਂ ਲੱਗ ਰਿਹਾ ਸੀ ਜਿੱਦਾਂ ਦੂਰ ਦੀ ਚੋਟੀ ਤੋਂ ਹੁੰਦਾ ਹੋਇਆ, ਪੀਕ ਟੂ ਪੀਕ, ਇੱਕ ਚੋਟੀ ਦੂਜੀ ਚੋਟੀ ਤੋਂ ਹੁੰਦਾ ਹੋਇਆ। ਦਾ ਰੈਟਲਿੰਗ ਕੇਜਿਸ ਅਮੰਗ, ਕਹਿੰਦੇ ਉਹ ਕੀ ਕਰ ਰਿਹਾ ਸੀਗਾ, ਬਹੁਤ ਹੀ ਜ਼ਿਆਦਾ ਆਵਾਜ਼ ਕਰ ਰਿਹਾ ਸੀਗਾ ਅਤੇ ਅੱਗੇ ਮਾਊਂਟੇਨ ਤੋਂ ਮਾਊਂਟੇਨ ਜਾ ਰਿਹਾ ਸੀਗਾ। ਲੀਵਸ ਠੰਡਣ, ਕਹਿੰਦੇ ਜਿਹੜੀ ਸੀਗੀ ਠੰਡਣ ਸੀਗਾ, ਜਿਹੜਾ ਤੂਫਾਨ ਸੀਗਾ, ਠੀਕ ਹੈ, ਐਵੇਂ ਲੱਗ ਰਿਹਾ ਸੀ ਜਿੱਦਾਂ ਉਹਦੇ ਵਿੱਚ ਲਾਈਵ, ਮਤਲਬ ਜਿੱਦਾਂ ਉਹ ਐਕਟੀਵੇਟ ਹੋ ਗਿਆ ਹੋਵੇ, ਜਿੱਦਾਂ ਉਹਦੇ ਵਿੱਚ ਕਿਸੇ ਨੇ ਜਾਨ ਪਾ ਦਿੱਤੀ ਹੋਵੇ। ਨੋਟ ਫਰੋਮ ਵਨ ਲੌਂਗ ਕਲਾਉਡ, ਕਹਿੰਦੇ ਇੱਦਾਂ ਲੱਗ ਰਿਹਾ ਸੀ ਜਿੱਦਾਂ ਇਹ ਸਿਰਫ ਇੱਕ ਹੀ ਕਲਾਉਡ ਐਕਟੀਵੇਟ ਨਹੀਂ ਹੋਇਆ ਹੈਗਾ, ਬਟ ਐਵਰੀ ਮਾਊਂਟੇਨ, ਕਹਿੰਦੇ ਹਰੇਕ ਜਿਹੜੀ ਚੋਟੀ ਸੀਗੀ, ਨਾਓ ਹਾਥ ਫਾਊਂਡ ਐਂਡ ਟੰਗ, ਕਹਿੰਦੇ ਉਹਨਾਂ ਦੇ ਵਿੱਚੋਂ ਵੀ ਇੱਕ ਅਲੱਗ ਕਿਸਮ ਦੀ ਜਿਹੜੀ ਆਵਾਜ਼ ਸੀਗੀ ਉਹ ਗੂੰਜਣੀ ਸ਼ੁਰੂ ਹੋ ਗਈ ਸੀਗੀ। ਐਂਡ ਯੂਰਾ ਆਨਸਰ ਦੋ ਹਰ ਮਿਸਟੀ ਸਰਾਊਟ ਬੈਕ ਟੂ ਦਾ ਜੋਇਫੁਲ ਅਲਫਾ, ਹਾਂਜੀ, ਕਹਿੰਦੇ ਇੱਦਾਂ ਲੱਗ ਰਿਹਾ ਸੀ ਜਿਹੜਾ ਯੂਰਾ ਮਾਊਂਟਨ ਹੈਗਾ ਆ, ਉਹ ਇੱਕ ਜਿਹੜੀ ਆਵਾਜ਼ ਸੀਗੀ ਅਲਫਾ ਦੁਆਰਾ ਪੈਦਾ ਕੀਤੀ ਗਈ, ਜੋਇਫੁਲ ਜਿਹੜੀ ਸੀਗੀ ਧੁੰਦ ਸੀਗੀ, ਆਵਾਜ਼ ਸੀਗੀ ਠੰਡਰ ਦੀ, ਉਸ ਤੋਂ ਜਿਹੜਾ ਯੂਰਾ ਸੀਗਾ ਉਹ ਆਨਸਰ ਦੇ ਰਿਹਾ ਹੋਵੇ। ਹੂ ਕਾਲ ਟੂ ਹਰ ਅਲਾਊਡ, ਕਹਿੰਦੇ ਫਿਰ ਉਹ ਜਿਹੜੀ ਆਵਾਜ਼ ਸੀ ਦੁਆਰਾ ਵਾਪਸ ਯੂਰਾ ਦੇ ਕੋਲ ਹੀ ਚਲੇ ਗਏ। ਕਹਿੰਦੇ ਯੂਰਾ ਆਨਸਰ ਦੋ ਹਰ ਮਿਸਟੀ ਸਰਾਊਟ ਬੈਕ ਟੂ ਦਾ ਜੋਇਫੁਲ ਅਲਫਾ, ਹਾਂਜੀ, ਕਹਿੰਦੇ ਇੱਦਾਂ ਲੱਗ ਰਿਹਾ ਸੀ ਜਿਹੜਾ ਯੂਰਾ ਮਾਊਂਟਨ ਹੈਗਾ ਆ, ਉਹ ਇੱਕ ਜਿਹੜੀ ਆਵਾਜ਼ ਸੀਗੀ ਅਲਫਾ ਦੁਆਰਾ ਪੈਦਾ ਕੀਤੀ ਗਈ, ਜੋਇਫੁਲ ਜਿਹੜੀ ਸੀਗੀ ਧੁੰਦ ਸੀਗੀ, ਆਵਾਜ਼ ਸੀਗੀ ਠੰਡਰ ਦੀ, ਉਸ ਤੋਂ ਜਿਹੜਾ ਯੂਰਾ ਸੀਗਾ ਉਹ ਆਨਸਰ ਦੇ ਰਿਹਾ ਹੋਵੇ। ਹੂ ਕਾਲ ਟੂ ਹਰ ਅਲਾਊਡ, ਕਹਿੰਦੇ ਫਿਰ ਉਹ ਜਿਹੜੀ ਆਵਾਜ਼ ਸੀ ਦੁਆਰਾ ਵਾਪਸ ਯੂਰਾ ਦੇ ਕੋਲ ਹੀ ਚਲੇ ਗਈ। ਐਂਡ ਦਿਸ ਇਜ਼ ਇਨ ਦਾ ਨਾਈਟ, ਕਹਿੰਦੇ ਇਹ ਜਿਹੜੀ ਰਾਤ ਸੀ ਬਹੁਤ ਹੀ ਜ਼ਿਆਦਾ ਸ਼ਾਂਤ ਰਾਤ ਸੀਗੀ, ਜਿਹਦੇ ਵਿੱਚ ਇੱਕਦਮ ਜਿਹੜਾ ਸੀਗਾ ਇੱਕਦਮ ਚੇਂਜ ਆ ਗਿਆ ਸੀ ਐਟਮੋਸਫੀਅਰ ਵਿੱਚ। ਮੋਸਟ ਗਲੋਰੀਅਸ ਨਾਈਸ, ਕਵੀ ਨੂੰ ਇਹ ਜਿਹੜੀ ਨਾਈਟ ਸੀਗੀ ਇਹ ਬਹੁਤ ਹੀ ਸਪਲੈਂਡਰ ਲੱਗੀ, ਬਹੁਤ ਹੀ ਸ਼ਾਨਦਾਰ ਲੱਗੀ। ਦੋ THOU ਰਾਜੇ ਹੁੰਦਾ ਹੈਗਾ ਯੂ, ਠੀਕ ਆ, ਦੋਜ਼ ਵਰਡ ਨੋਟ ਸੈਂਟ, ਕਵੀ ਕੀ ਚਾਹੁੰਦਾ ਸੀਗਾ ਕਿ ਉਹ ਇਹ ਨਹੀਂ ਚਾਹੁੰਦਾ ਸੀਗਾ ਫੋਰ ਸਪਲੈਂਬਰ ਕਿ ਇਹ ਜਿਹੜੀ ਰਾਤ ਸੀਗੀ ਉਹ ਸੋ ਕੇ ਹੀ ਬਤੀਤ ਕਰ ਦੇਵੇ। ਲੈਟ ਮੀ ਵੀ, ਕਹਿੰਦੇ ਉਹ ਕੀ ਚਾਹੁੰਦਾ ਸੀਗਾ, ਲੈਟ ਮੀ ਵੀ, ਕਿ ਉਹ ਆਪਣੇ ਜਿਹੜੇ ਹੈਗੇ ਆ ਅ ਸ਼ੇਅਰਰ ਇਨ ਮਾਈ ਫਰੈਂਸਿਸ ਐਂਡ ਫॉर ਡਿਲਾਈਟ, ਕਹਿੰਦੇ ਉਹ ਆਪਣੀ ਜਿਹੜੀ ਖੁਸ਼ੀ ਸੀਗੀ, ਠੀਕ ਆ, ਉਹ ਸਟੋਮ ਦੇ ਨਾਲ ਸ਼ੇਅਰ ਕਰਨੀ ਚਾਹੁੰਦਾ ਸੀਗਾ। ਸ਼ੇਅਰਰ ਮਤਲਬ ਸ਼ੇਅਰ ਕਰਨੀ ਚਾਹੁੰਦਾ ਸੀਗਾ। ਅ ਪੋਰਸ਼ਨ ਆਫ ਦਾ ਟੈਂਪੈਸਟ ਐਂਡ ਆਫ ਦਰੀ, ਹਾਂਜੀ, ਕਵੀ ਕੀ ਚਾਹੁੰਦਾ ਸੀਗਾ ਕਿ ਉਹ ਵੀ ਉਸ ਰਾਤ ਜਿਹੜਾ ਹੈਗਾ ਆ ਪੋਰਸ਼ਨ ਮਤਲਬ ਪਾਰਟ ਬਣ ਜਾਵੇ, ਉਸ ਰਾਤ ਸਟੋਮ ਦਾ ਇੱਕ ਬਹੁਤ ਹੀ ਅਤ ਜ਼ਰੂਰੀ ਹਿੱਸਾ ਬਣ ਜਾਵੇ। ਲਿਟ ਲੇਕ ਸ਼ਾਈਨਸ, ਕਹਿੰਦੇ ਜਿੱਦਾਂ, ਠੀਕ ਆ, ਜਿਹੜੀ ਲੇਕ ਹੈਗੀ, ਲੇਕ ਦੀ ਸ਼ਾਈਨਿੰਗ ਜਿਹੜੀ ਹੈਗੀ ਆ ਉਹ ਸਟੈਂਡਰਡ ਦਾ ਹਿੱਸਾ ਬਣ ਗਈ ਹੈਗੀ ਆ।
ਆ ਫਟੈਸਟਿਕ ਸੀ, ਜਿਹੜਾ ਇਹ ਸੀ ਹੈਗਾ ਹੈ, ਜਿਹੜਾ ਅਪੀਅਰ ਹੋਣ ਵਾਲਾ ਜਿਹੜਾ ਸੀ ਹੈਗਾ ਆ, ਕਹਿੰਦੇ ਇਹ ਵੀ ਉਸ ਤੂਫਾਨ ਦਾ ਹਿੱਸਾ ਬਣ ਗਿਆ ਹੈਗਾ ਆ। ਕਵੀ ਵੀ ਚਾਹੁੰਦਾ ਹੈਗਾ ਉਹ ਵੀ ਉਸ ਤੂਫਾਨ ਦਾ ਅੱਧਾ ਹਿੱਸਾ ਬਣ ਜਾਵੇ। ਐਂਡ ਦਾ ਬਿਗ ਰੇਨ ਕਮਸ ਡਾਂਸਿੰਗ ਟੂ ਦਾ ਅਰਥ, ਜਿਹੜੇ ਕਹਿੰਦੇ ਹੈਗੇ ਇਸ ਤੂਫਾਨ ਦੇ ਨਾਲ ਜਿਹੜੀ ਹੈਗੀ ਰੇਨ ਆ ਰਹੀ ਹੈਗੀ ਆ, ਮੀਂਹ ਪੈ ਰਿਹਾ ਹੈਗਾ, ਜਿਹੜੀ ਉਸਦੀ ਉਹ ਇੱਕ ਡ੍ਰੌਪ ਦੇ ਵਿੱਚ ਮੀਂਹ ਪੈ ਰਿਹਾ ਆ। ਜਿਹੜਾ ਮੀਂਹ ਪੈ ਰਿਹਾ ਇੱਦਾਂ ਲੱਗ ਰਿਹਾ ਜਿੱਦਾਂ ਉਹ ਧਰਤੀ ਦੇ ਉੱਪਰ ਡਾਂਸ ਕਰ ਰਿਹਾ ਹੋਵੇ। ਨਾਓ ਅਗੇਨ ਇਟਸ ਬਲੈਕ ਐਂਡ ਨਾਓ ਦਾ ਗਲੀ, ਕਹਿੰਦੇ ਹੁਣ ਇੱਦਾਂ ਲੱਗ ਰਿਹਾ ਸੀ ਜਿੱਦਾਂ ਇੱਕਦਮ ਸਾਰੇ ਪਾਸੇ ਦੁਬਾਰਾ ਸ਼ਾਂਤਮਈ ਵਾਤਾਵਰਨ ਹੋ ਗਿਆ ਹੋਵੇ, ਸਾਰੇ ਪਾਸੇ ਹੀ ਕਾਲੀ ਰਾਤ ਜਿਹੜੀ ਹੈਗੀ ਹਨੇਰੀ ਹੈਗੀ ਪਸਰ ਗਈ ਹੋਵੇ। ਐਂਡ ਨਾਓ ਦਾ ਗਲੀ, ਤੇ ਉਹ ਹੁਣ ਖੁਸ਼ ਹੋ ਰਹੀ ਸੀ ਰਾਤ। ਆਫ ਦਾ ਲਾਊਡ ਹਿਲ ਸੇਕ ਮਤਲਬ ਕੰਪਨੀ ਵਿਦ ਇਟ ਇਜ਼ ਮਾਊਂਟੇਨ ਮਿਥ ਹੁੰਦਾ ਹੈਗਾ ਆ ਮਿਥ, ਠੀਕ ਆ। ਕਹਿੰਦੇ ਇੱਦਾਂ ਲੱਗ ਰਿਹਾ ਸੀਗਾ ਕਿ ਜਿੱਦਾਂ ਉੱਚੀ ਜਿਹੜੀ ਪਹਾੜੀਆਂ ਹੈਗੀਆਂ ਉਹ ਆਪਣੀ ਹੀ ਮਿੱਥ ਦੇ ਨਾਲ ਉਸ ਵਿੱਚ ਕੰਬਣੀ ਇੱਕ ਪੈਦਾ ਹੋ ਗਈ ਹੋਵੇ। ਐਜ਼ ਇਫ ਦੇ ਡਿਡ ਰੀਜਵਾਈਸ ਔਰ ਦੇ ਅਜੰਗ ਅਰਥਕਵੈਕ ਵਰਥ, ਕਹਿੰਦੇ ਇੱਦਾਂ ਲੱਗ ਰਿਹਾ ਸੀ ਜਿੱਦਾਂ ਜਿਹੜਾ ਹੈਗਾ ਉਹ ਤੂਫਾਨ ਸੀਗਾ, ਉਹ ਜਵਾਨ ਤੂਫਾਨ ਨੂੰ ਇੱਦਾਂ ਲੱਗ ਰਿਹਾ ਜਿਹੜਾ ਵਾਤਾਵਰਨ ਜਿਹੜਾ ਸੀਗਾ ਉਹ ਜਵਾਨ ਤੂਫਾਨ ਨੂੰ ਜਨਮ ਦੇ ਕੇ ਬਹੁਤ ਹੀ ਜ਼ਿਆਦਾ ਖੁਸ਼ ਰਿਹਾ ਹੋਵੇ। ਕਵੀ ਉਸ ਤੂਫਾਨ ਦਾ ਇੱਕ ਹਿੱਸਾ ਬਣਨਾ ਚਾਹੁੰਦਾ ਸੀ। ਸਕਾਈ, ਮਾਊਂਟੇਨ, ਰਿਵਰ, ਵਿੰਡਸ, ਲੇਕ, ਲਾਈਟਿੰਗ, ਹਾਂਜੀ ਕਵੀ ਕੀ ਕਹਿ ਰਿਹਾ ਆ ਕਿ ਜਿਹੜੇ ਕਿ ਵੇਰੀਅਸ ਓਬਜੈਕਟ ਸੀਗੇ ਨੇਚਰ ਦੇ, ਠੀਕ ਹੈ, ਜਿੱਦਾਂ ਸਕਾਈ ਆਕਾਸ਼ ਸੀਗੇ, ਮਾਊਂਟੇਨਸ ਸੀਗੇ, ਰਿਵਰ ਸੀਗੇ, ਜਿਹੜੀਆਂ ਹਵਾ ਚੱਲ ਰਹੀ ਸੀਗੀ, ਠੀਕ ਹੈ, ਤੂਫਾਨ ਵਿੱਚ, ਜਾਂ ਲੇਕ ਸੀਗੀ, ਜਾਂ ਲਾਈਟਿੰਗ ਸੀਗੀ ਵਿਦ ਨਾਈਟ, ਕਹਿੰਦੇ ਉਹ ਜਿਹੜੀ ਕਾਲੀ ਰਾਤ ਸੀਗੀ। ਐਂਡ ਕਲਾਊਡ, ਜਿਹੜੇ ਉੱਤੇ ਜਿਹੜੇ ਹੈ ਕਲਾਊਡ ਸੀਗੇ, ਬੱਦਲ ਸੀਗੇ ਉਹ। ਐਂਡ ਠੰਡਾ, ਜਿਹੜਾ ਤੂਫਾਨ ਆਇਆ ਹੋਇਆ ਸੀਗਾ। ਐਂਡ ਅ ਸੋਲ, ਤੇ ਕਵੀ ਜਿਹੜੇ ਸੋਲ ਸੀ ਉਹ ਸਾਰੇ ਹੀ ਇਸ ਰਾਤ ਵਿੱਚ ਇਕਮਿਕ ਹੋ ਚੁੱਕੇ ਪ੍ਰਤੀਤ ਹੋ ਰਹੇ ਸੀਗੇ। ਟੂ ਮੇਕ ਦੀਜ਼ ਫੈਲਟ, ਕਹਿੰਦੇ ਕਵੀ, ਠੀਕ ਆ, ਕਵੀ ਨੂੰ ਕੀ ਫੀਲ ਹੋ ਰਿਹਾ ਸੀਗਾ ਕਿ ਦੀਜ਼ ਫੈਲਟ ਐਂਡ ਫੀਲਿੰਗ, ਕਿ ਮੇਰੀਆਂ ਜਿਹੜੀਆਂ ਭਾਵਨਾਵਾਂ ਸੀਗੀਆਂ ਉਹਨਾਂ ਆਬਜੈਕਟਾਂ ਦੇ ਨਾਲ ਜੁੜ ਗਈਆਂ ਸੀਗੀਆਂ ਤੇ ਅਸੀਂ ਇੱਕ ਦੂਸਰੇ ਦੀਆਂ ਫੀਲਿੰਗ ਨੂੰ ਸਮਝਣ ਲੱਗ ਪਏ ਸੀਗੇ। ਬੈਲ ਮੇ ਵੀ ਥਿੰਕਸ ਦੈਟ ਹੈਵ ਮੇਡ ਮੀ ਵਾਚਫੁਲ, ਕਹਿੰਦੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੈਚੁਰਲ ਚੀਜ਼ਾਂ ਸੀਗੀਆਂ ਇਹ ਮੈਨੂੰ ਰਾਤ ਨੂੰ ਸੌਣ ਨਹੀਂ ਦੇ ਰਹੀਆਂ ਸੀ, ਬਲਕਿ ਇਹ ਮੈਨੂੰ ਜਗਾਉਣ ਵਿੱਚ ਸਹਾਇਤਾ ਕਰ ਰਹੀਆਂ ਸੀਗੀਆਂ ਤਾਂ ਜੋ ਮੈਂ ਇਸ ਜਿਹੜੀ ਰਾਤ ਦੀ ਸੁੰਦਰਤਾ ਦੇਖ ਸਕਾਂ। ਦਾ ਫਰ ਰੋਲ ਆਫ ਯੂਅਰ ਡਿਪਾਰਟਿੰਗ ਵੋਇਸਿਸ, ਜਿਹੜੀਆਂ ਤੁਹਾਡੀਆਂ ਆ, ਕਵੀ ਕੀ ਕਹਿ ਰਿਹਾ ਕਿ ਜਿਹੜੀ ਤੁਹਾਡੀ ਵਿਦਾ ਹੋਣ ਵਾਲੀਆਂ ਆਵਾਜ਼ਾਂ ਹੈਗੀਆਂ, ਵੋਇਸਿਸ ਹੈਗੀਆਂ ਆ, ਉਹ ਬਹੁਤ ਹੀ ਦੂਰ ਹੁੰਦੀਆਂ ਹੋਈਆਂ ਗੁੰਝਲਦਾਰ ਪ੍ਰਤੀਤ ਹੋ ਰਹੀਆਂ ਸੀਗੀਆਂ। ਆਫ ਵਟ ਇਨ ਮੀ ਇਜ਼ ਸਲੀਪਨੈਸ, ਵੀ ਕੀ ਕਹਿ ਰਿਹਾ, ਕਹਿੰਦੇ ਵਟ ਇਨ ਮੀ ਇਜ਼ ਸਲੀਪਨੈਸ, ਕਿ ਮੇਰੀ ਨੀਂਦ ਵਿੱਚ ਕੀ ਹੈਗਾ ਆ। ਇਫ ਆਈ ਰੈਸਟ, ਜੇਕਰ ਮੈਂ ਰੈਸਟ ਕਰਾਂ। ਬਟ ਵੇਅਰ ਆਫ ਯੂ ਔਰ ਟੈਂਪੈਸਟ ਇਜ਼ ਦਾ ਗੋਲ, ਕਹਿੰਦੇ ਫਿਰ ਤੁਸੀਂ ਕਿੱਥੇ ਹੋਵੋਗੇ। ਨੇਚਰ ਨੂੰ ਕਹਿ ਰਿਹਾ ਹੈਗਾ, ਨੇਚਰ ਜਿਹੜੀ ਆਵਾਜ਼ ਸੁਣ ਰਹੀਆਂ ਹੈਗੀ, ਜਿਹੜਾ ਉਹ ਵੈਦਰ ਹੈਗਾ ਆ ਉਹਨੂੰ ਕਵੀ ਸੰਬੋਧਨ ਕਰ ਰਿਹਾ। ਜੇਕਰ ਮੈਂ ਸੋ ਗਿਆ ਤਾਂ ਤੁਸੀਂ ਕਿੱਥੇ ਹੋਵੋਗੇ। ਔਰ ਟੈਂਪੈਸਟ, ਜਿਹੜਾ ਇਹ ਤੂਫਾਨ ਹੈਗਾ, ਜਿਹੜੇ ਕਿਸਮ ਦਾ ਇੱਕ ਤੂਫਾਨ ਸਾਰੇ ਪਾਸੇ ਆਇਆ ਹੋਇਆ ਹੈਗਾ, ਕਿ ਇਹੀ ਤੁਹਾਡਾ ਇੱਕ ਗੋਲ ਹੈਗਾ ਆ, ਇਹੀ ਤੁਹਾਡਾ ਇੱਕ ਟੀਚਾ ਹੈਗਾ ਕਿ ਸਾਰਿਆਂ ਨੂੰ ਹੀ ਜਿਹੜਾ ਹੈਗਾ ਆ ਆਪਣੇ ਵਿੱਚ ਹੀ ਵਿਅਸਤ ਕਰ ਲੈਣਾ। ਆਰ ਯੂ ਲਾਈਕ ਦੋਜ਼ ਵਿਦਨ ਦਾ ਹਿਊਮਨ ਬ੍ਰੈਸਟ, ਹਿਊਮਨ ਬ੍ਰੈਸਟ, ਹਾਂਜੀ ਜਿਹੜਾ ਕਵੀ ਆ ਹੁਣ ਕੁਐਸਚਨ ਪੁੱਟ ਕਰ ਰਿਹਾ ਹੈਗਾ, ਪੁੱਛ ਰਿਹਾ ਹੈਗਾ ਆ ਠੰਡਰ ਨੂੰ, ਤੂਫਾਨ ਨੂੰ, ਉਸ ਰਾਤ ਨੂੰ, ਕਿ ਉਹ ਵੀ ਉਹਨਾਂ ਵਰਗੇ ਹੈਗੇ ਆ ਜੋ ਮਨੁੱਖ ਦੀ ਛਾਤੀ ਦੇ ਅੰਦਰ ਹੁੰਦੇ ਹੈਗੇ, ਮਤਲਬ ਜਿਹੜੇ ਫੀਲਿੰਗਸ ਆ ਮਨੁੱਖ ਦੀਆਂ, ਠੀਕ ਆ, ਜਿਹੜੇ ਵਿਚਾਰ ਹੈਗੇ ਮਨੁੱਖ ਦੀ ਦਾ ਉਹਦੇ ਅੰਦਰ ਹੁੰਦੇ ਹੈਗੇ ਆ, ਕਿ ਤੁਹਾਡੇ ਵੀ ਅੰਦਰ ਹੀ ਇੱਦਾਂ ਦੀ ਉਥਲ ਪੁਥਲ ਹੁੰਦੀ ਹੈਗੀ ਜੋ ਹਿਊਮਨ ਬੀਇੰਗ ਦੇ ਅੰਦਰ ਹੁੰਦੀ ਹੈਗੀ ਆ। ਉਹ ਡੂ ਯੂ ਫਾਈਂਡ, ਹਾਂਜੀ ਕਵੀ ਹੁਣ ਫਿਰ ਕੀ ਪੁੱਛ ਰਿਹਾ ਹੈਗਾ ਆ। ਐਟ ਅ ਲੈਂਥ ਲਾਈਕ ਈਗਲ ਸਮ ਹਾਈ ਨੈਸਟ ਹੁੰਦਾ ਆਲਣਾ, ਠੀਕ ਆ। ਕਵੀ ਕੀ ਕਹਿ ਰਿਹਾ ਹੈਗਾ ਆ ਕਿ ਤੁਸੀਂ ਵੀ, ਠੀਕ ਆ, ਉੱਚੇ ਜਾ ਕੇ ਰੈਸਟ ਕਰਦੇ ਹੈਗੇ, ਜਿੱਦਾਂ ਕਿ ਈਗਲ ਜਿਹੜਾ ਹੈਗਾ ਆ ਆਪਣਾ ਜਿਹੜਾ ਹੈਗਾ ਆਲਣਾ ਉੱਚੇ ਸ਼ਿਖਰ ਜਿਹੜਾ ਹੈਗਾ ਰੋਕ ਦੇ ਉੱਪਰ ਪਾਉਂਦਾ ਹੈਗਾ, ਕਿ ਤੁਸੀਂ ਵੀ ਉੱਤੇ ਜਾ ਕੇ ਹੀ ਆਰਾਮ ਕਰ ਰਹੇ ਹੈਗੇ ਆ। ਕੁਡ ਆਈ ਐਮਬੋਡੀ ਐਂਡ ਅਨਵੋਸਨ ਨਾਓ, ਕਵੀ ਹੁਣ ਕੀ ਕਹਿ ਰਿਹਾ ਆ, ਠੀਕ ਆ, ਕਿ ਕਵੀ ਕਹਿ ਰਿਹਾ ਹੈ ਕਿ ਮੈਂ ਇਸ ਆਨੰਦਮਈ ਇੱਕ ਰੂਪ ਜਿਹੜਾ ਹੈਗਾ ਹੁਣ ਧਾਰਨ ਕਰਨਾ ਚਾਹੁੰਦਾ ਆ। ਭਾਵ ਹੈਗਾ ਆ ਕਿ ਮੈਂ ਆਪਣੇ ਜਿਹੜੇ ਮੇਰੇ ਅੰਦਰਲੀਆਂ ਫੀਲਿੰਗਸ ਹੈਗੀਆਂ ਉਹਨਾਂ ਨੂੰ ਮੈਂ ਸ਼ਬਦਾਂ ਦਾ ਰੂਪ ਦੇਣਾ ਚਾਹੁੰਦਾ ਹੈਗਾ ਆ। ਦੈਟ ਵਿਚ ਇਜ਼ ਮੋਸਟ ਵਿਦਨ ਮੀ, ਜਿਹੜੀਆਂ ਕਿ ਹਰ ਰੋਜ਼ ਮੇਰੇ ਅੰਦਰ ਜੁੜੀਆਂ ਹੋਈਆਂ ਸੀਗੀਆਂ, ਠੀਕ ਹੈ, ਜਿਹੜੀਆਂ ਮੈਨੂੰ ਮੇਰੇ ਮਾਇੰਡ ਵਿੱਚ ਜਿਹੜੀਆਂ ਫੀਲਿੰਗਸ ਸੀਗੀਆਂ, ਜਿਹੜੀਆਂ ਧਾਰਨਾਵਾਂ ਸੀਗੀਆਂ ਮੇਰੇ ਮਾਇੰਡ ਵਿੱਚ ਜਿਹੜੀਆਂ ਸੀ ਘਰ ਗਈਆਂ ਸੀਗੀਆਂ, ਹੁਣ ਮੈਂ ਉਹਨਾਂ ਨੂੰ ਸ਼ਬਦਾਂ ਦਾ ਰੂਪ ਦੇ ਕੇ ਬਾਹਰ ਐਕਸਪ੍ਰੈਸ ਕਰਨਾ ਚਾਹੁੰਦਾ ਹੈਗਾ।
ਪਰ ਉਹ ਡਰ ਵੀ ਰਿਹਾ ਹੈਗਾ ਆ ਕੁਡ ਆਈ ਵੀ ਕਿ ਉਹ ਮੈਨੂੰ ਕਮਜ਼ੋਰ ਹੀ ਨਾ ਕਰ ਦੇਣ। ਮਾਈ ਥੋਟਸ ਜਿਹੜੇ ਮੇਰੇ ਵਿਚਾਰ ਹੈਗੇ ਆਪਨ ਐਕਸਪ੍ਰੈਸ਼ਨ ਜਿਹੜੇ ਮੇਰੇ ਐਕਸਪ੍ਰੈਸ਼ਨ ਹੈਗੇ ਆ ਐਂਡ ਦੋ ਥਰੂ ਕਹਿੰਦੇ ਉਹਨਾਂ ਨੂੰ ਮੈਂ ਬਾਹਰ ਕੱਢਣਾ ਚਾਹੁੰਦਾ ਆ ਜਿਹੜੀਆਂ ਕਿ ਜਿੱਦਾਂ ਸੋਲ ਹਾਰਟ ਮਾਈਂਡ ਪੈਸ਼ਨ ਫੀਲਿੰਗ ਸਟਰੋਂਗ ਔਰ ਵੀਕ ਕਿ ਸਾਰੀਆਂ ਹੀ ਕਿਤੇ ਨਾ ਕਿਤੇ ਮੈਨੂੰ ਜਾ ਕੇ ਸਟਰੋਂਗ ਵੀ ਕਰ ਰਹੀਆਂ ਆ ਤਾਕਤਵਰ ਬਣਾ ਰਹੀਆਂ ਹੈਗੀਆਂ ਆ ਅਤੇ ਕਿਤੇ ਨਾ ਕਿਤੇ ਜਾ ਕੇ ਮੈਨੂੰ ਕਮਜ਼ੋਰ ਵੀ ਕਰ ਰਹੀਆਂ ਆ। all that I would have sought ਕਹਿੰਦੇ ਇਹਨਾਂ ਸਾਰਿਆਂ ਨੂੰ ਜਦੋਂ ਮੈਂ ਦੇਖਦਾ ਆ ਐਂਡ all I seek ਤੇ ਇਹਨਾਂ ਵਿੱਚੋਂ ਮੈਂ ਕੁਝ ਲੱਭਣ ਦੀ ਕੋਸ਼ਿਸ਼ ਕਰਦਾ ਆ weird no feel and jet breath into one word। ਹਾਂਜੀ ਕਵੀ ਕੀ ਕਹਿ ਰਿਹਾ ਜਿੱਦਾਂ ਹੁਣ ਮੈਂ ਜਿਹੜੀ ਮੇਰੀ ਪੇਨ ਹੈ ਮੇਰੇ ਅੰਦਰਲੀ ਜਿਹੜੀ ਪੇਨ ਹੈ ਜਿਹਨੂੰ ਮੈਂ ਸਹਿਣ ਕੀਤਾ ਹੈਗਾ ਜਿਹਨੂੰ ਮੈਂ ਜਾਣਦਾ ਹੈਗਾ ਜਿਹੜੀ ਮੇਰੀਆਂ ਫੀਲਿੰਗਸ ਹੈ ਜਿਹੜੇ ਮੈਂ ਦੂਜੇ ਅੱਗੇ ਐਕਸਪ੍ਰੈਸ ਕਰ ਰਿਹਾ ਹੈਗਾ ਆ ਠੀਕ ਹੈ ਐਂਡ ਜੈਟ ਬ੍ਰੇਥ ਜਿਹੜੀ ਮੇਰਾ ਸਾਹ ਹੈਗਾ ਆ ਠੀਕ ਹੈ ਉਹ ਮੈਨੂੰ ਬਾਰ-ਬਾਰ ਜਿਹੜੀ ਮੇਰੀ ਫੀਲਿੰਗਸ ਹੈਗੀਆਂ ਮੈਨੂੰ ਬਾਰ-ਬਾਰ ਮਾਰਨ ਦੀ ਕੋਸ਼ਿਸ਼ ਕਰ ਰਹੀਆਂ ਹੈਗੀਆਂ ਇਨਟੂ ਵਨ ਵਰਡ ਕਹਿੰਦੇ ਜੇਕਰ ਮੈਂ ਸਾਰੀ ਆਪਣੀਆਂ ਭਾਵਨਾਵਾਂ ਨੂੰ ਇੱਕ ਸ਼ਬਦ ਦਾ ਰੂਪ ਦੇ ਦੇਵਾਂ ਤਾਂ ਉਹ ਕੀ ਹੋਵੇਗਾ ਐਟ ਵਨ ਵਰਡ ਵਨ ਲਾਈਟਿੰਗ ਆਈ ਵੁੱਡ ਸਪੀਕ। ਹਾਂਜੀ ਕਵੀ ਕੀ ਕਹਿ ਰਿਹਾ ਜੇਕਰ ਮੈਂ ਬੋਲਣਾ ਚਾਹਾਂ ਠੀਕ ਹੈ ਤਾਂ ਮੈਂ ਕੀ ਬੋਲਾਂਗਾ ਇੱਕ ਹੀ ਸ਼ਬਦ ਬੋਲਾਂਗਾ ਲਾਈਟਿੰਗ ਪ੍ਰਕਾਸ਼ ਬਟ ਐਜ਼ ਇਟ ਇਜ਼ ਪਰੰਤੂ ਕਵੀ ਕੀ ਕਹਿ ਰਿਹਾ ਹੈ ਕਿ ਮੈਂ ਜੋ ਕੁਝ ਵੀ ਉਸ ਰਾਤ ਗ੍ਰਹਿਣ ਕੀਤਾ ਸੀਗਾ ਆਈ ਲਿਵ ਐਂਡ ਡਾਈ ਅਨਹੀਅਰਡ ਕਹਿੰਦੇ ਮੈਂ ਉਸ ਰਾਤ ਜੋ ਕੁਝ ਵੀ ਗ੍ਰਹਿਣ ਕੀਤਾ ਸੀ ਜਾਂ ਤਾਂ ਮੈਂ ਉਸਨੂੰ ਸ਼ਬਦਾਂ ਦੇ ਰੂਪ ਦੇ ਦੇਵਾਂ ਜਾਂ ਮੈਨੂੰ ਐਵੇਂ ਲੱਗਦਾ ਹੈਗਾ ਆਈ ਲਿਵ ਕਿ ਮੈਂ ਜੀ ਵੀ ਸਕਦਾ ਹੈਗਾ ਆ ਐਂਡ ਡਾਈ ਅਨਹੀਅਰਡ ਤੇ ਮੈਂ ਆਪਣੇ ਜਿਹੜੇ ਐਕਸਪ੍ਰੈਸ਼ਨ ਹੈਗੇ ਆ ਆਪਣੀ ਫੀਲਿੰਗਸ ਹੈਗੀਆਂ ਉਹਨਾਂ ਨੂੰ ਬਿਨਾਂ ਦੱਸੇ ਮਾਰ ਵੀ ਸਕਦਾ ਹੈਗਾ ਆ ਪਰੰਤੂ ਫਿਰ ਕੀ ਹੋ ਜਾਵੇਗਾ ਵਿਦ ਅ ਮੋਸਟ ਵੋਇਸਲੈਸ ਜਿਹੜੇ ਮੇਰੇ ਵੋਇਸਲੈਸ ਥੋਟ ਹੈਗੇ ਆ ਜਿਨ੍ਹਾਂ ਨੂੰ ਮੈਂ ਲਿਖਤੀ ਰੂਪ ਨਹੀਂ ਦਿੱਤਾ ਸ਼ੀ ਥਿੰਕ ਇਟ ਐਜ਼ ਅ ਸਵਾਰਡ ਕਹਿੰਦੇ ਮੈਨੂੰ ਕਿੱਦਾਂ ਲੱਗਣਗੇ ਉਹ ਕਿੱਦਾਂ ਬਣ ਜਾਣਗੇ ਜਿੱਦਾਂ ਇੱਕ ਤਲਵਾਰ ਨੂੰ ਉਹਦੇ ਜਿਹੜਾ ਹੈਗਾ ਕਵਰ ਹੈ ਖੋਲ ਦੇ ਵਿੱਚ ਪਾ ਕੇ ਬੰਦ ਕਰ ਦਿੱਤਾ ਹੋਵੇ। ਕਹਿੰਦੇ ਜਿਹੜੇ ਮੇਰੇ ਵਿਚਾਰ ਹੈਗੇ ਆ ਜੇਕਰ ਮੈਂ ਨਹੀਂ ਬਿਆਨ ਕਰਾਂਗਾ ਤਾਂ ਉਹ ਇੱਕ ਤਲਵਾਰ ਦੀ ਤਰ੍ਹਾਂ ਹੋ ਜਾਣਗੇ ਜਿਵੇਂ ਕਿਸੇ ਨੇ ਉਸਨੂੰ ਕਵਰ ਵਿੱਚ ਲੁਕੋ ਕੇ ਰੱਖ ਲਿਆ ਹੋਵੇ।